नहीं, मैं किसी तो प्रभावित नहीं होया, मैं खुद तो प्रभावित होया। मैं जिंदगी दे विच ये नहीं पता कि चलो कितना टाइम जाना, मैं जिंदगी दे विच वो काम करना चाहना जिहड़ा लोग कहिंदे वी ये काम वधिया नहीं ते ये धंधा ही बेकार आ। सब तो वड्डी गल, जिहड़ा बंदा इस धंधे नाल जुड़िया होया वह नशा नहीं करूगा जिंदगी दे विच कदी। जे तुसी फेलियर हो, लोग रिश्तेदार परिवार का व्यू होगा भी इन्हें कख नहीं करना जिंदगी दे विच, इन्हें भुखा मरना। थोड़ा कोई अपना नहीं, बंदे दी इत्थे कोई वैल्यू नहीं। जेकर थोड़े कोल पैसा तो ठीक है, नहीं नहीं। मीनस जे थोड़ी जेब भारी आ तो थोड़े सारे अपने आ। फिर लोग आ जिहड़े, लोग भी बहुत कुछ कहिंदे बई एवें तुरिया फिरदा गंद च मत्था मारदा फिरदा, पर कंगां तो चंगे आ बई। कमरे दे विच बह के आपां मतलब मान नहीं करदे, पर पर डे दा मैं 5 to 7 हज़ार रुपया पर डे दा कमाउणा। मैं क्योंकि धंधा कोई नहीं माड़ा होंदा बई, बंदे दी सोच माड़ी होंदी आ। कोई आपां नशा चिट्टा तो नहीं बेचते, कोई आपां मान लो भी शराब तो नहीं बेचते, कोई आपां 2 नंबर का धंधा तो नहीं करते। साफ सुथरा खुद की मेहनत का आपका धंधा बई, जेन्युइन काम आपां लोगों को की लेना बई। अपने घर आटा मुक्या, लोगों ने अपन देन नहीं आना, आपू आप नहीं वढ़ के बीज के वढ़ के प्या के अपन आप नहीं खा के, बुरके भी आपू तोड़ के खानी पैनी है, लोगों ने नहीं पानी अपने मूँह के बई। ठीक है ना, घर द भी कितों लिया, क्योंकि खेतीबाड़ी के अपन पता भी 6 महीने बाद इनकम आनी है, वह भी पता नहीं रब ने देनी है कि नहीं देनी, तो ना ही घरद्या की इन्नी पहुँच से इन्नी कास से भी जोड़ा मैनू मेरे शौक पूरे करने वास्ते पैसे दे दे। लोग डॉलर कमाउन उत्थे जांदे आ, आपां नूं इत्थे आउंदे आ बई, महाराज की कृपा, इन्नी कि भरा जुड़े हुए अपने। सत श्री अकाल वीर जी, बहुत बहुत धन्यवाद तुहाडा। मेरा नाम जसमिंदर सिंह है जी, तो वैसे जस्सा घोड़ंगाले भी कह दें, क्योंकि शुरू च घोड़ंगा रखदे आ, सानूं अल पैंदी घोड़ंगाले दे नाते जी। तो पिंड अपना वाड़ा किशनपुरा जी, परिवार हाँ जी खेतीबाड़ी, अपने को 6 एकड़ जमीन है जी, खेतीबाड़ी करते हैं, हुण भी करते हैं, प्रेजेंट टाइम दे विच भी करते हैं जी। मैं प्लस टू करके जी डी फार्मेसी की है जी, मैडिकल का डिप्लोमा किया जी। मैं 5 साल मामा जी के बेटे को काम सीखा जी, तो उस तो बाद नाल ही उदो मैं काम भी सीखता जी, उदो नाल ही डी फार्मेसी करता सीगा, तो नाल ही मैं जानवरों का काम करता सी, पर उदो एडे वधिया लैवल ते नहीं सीगा, घट सीगा, क्योंकि इन्ना ताईं टाइम स्पेंड करना बहुत मुश्किल है। तो मैडिकल भी मैं खोल रखिया, 2 साल खोलिया सी मैं, फिर उस तो बाद थोड़ी एक मैनू प्रॉब्लम हो गई सी, बीमार हो गया सी बई दी, एक फिर यदा बिजनेस मान ला भी सेल पचे का डिलीवरी करनी लैके आना माल, फिर दोनों पासे टाइम नहीं दिता जाता सी, फिर मैडिकल जो बंद करता, क्योंकि मैडिकल तो ज़्यादा इनकम मैं इस बिजनेस घर कमरे के बैठ के हैगी है। शुरू च बचपन के फादर साहब हो गए, दादा जी हो गए, घर अपने जानवर अक्सर ही होंगे सी, जेडे अपने आम जिदा कबूतर हो गए, डॉग हो गए, तो घोड़ियां हो गई, मझां गावं हो गई, बकरियां हो गई, तो फिर उदा विच रहिंदे सी, विच पले सी, उवें हौली हौली आपां भी उस चीज़ का शौक पै गया। शौक तो बाद जिदा मान लो भी आपां चीज़ां लैके आउण लग गए, आपनूं शौक पै गया, उस चीज़ नाल जुड़ गए, फिर लोग उस चीज़ की डिमांड करन लग गए, मंगन लग गए, फिर वो हौली हौली मान लो खरीद के आपां सेल करदे गए, हौली हौली नैटवर्क बनता गया। चलो शौक ला लो, मजबूरी ला लो, किता ला लो, शौक तो हैगा ही हैगा, सब तो पहला तो शौक ही आ, मजबूरी इदा ला लो भी हुण थोनों भी पता जॉब वगैरह नहीं है ना उन्नी मिलती, जे मिलती भी है तो उन्नी तनखा नहीं मिलती। ये अपना एक खुद का बिजनेस है जी, तो वधिया एक धंधा साइड बिजनेस आ, डेली इनकम है इहदी, तो बस करी जांदे आ जी।
नहीं, मैं किसी तो प्रभावित नहीं होया, मैं खुद तो प्रभावित होया, क्योंकि मैनू पता भी एक बहुत वधिया धंधा, सब तो वड्डी गल जिहड़ा बंदा इस धंधे नाल जुड़िया होया वह नशा नहीं करूगा जिंदगी दे विच कदे, क्योंकि नशा बंदा कदों करदा जदों फ्री आ, उहदा माइंड फ्री आ, वह एक पिया सोच रहा स्ट्रैस दे विच आ, टेंशन लैंदा, पैसे लई सर्च करदा पर उहनूं पैसा नहीं मिलदा, बाहर अंदर जांदा, गलत लोकां नालों मिलदा, गलत लोकां दे नाल गलत ट्रैक दे उत्ते चढ़दा, उस तो बाद नशे की दल दल दे विच फस जांदा। ये शौक है कि धंधा एक इदां दा जदों आपां कोई भी चीज़ पैसे ला के लैके आउणे, आपां नूं उस चीज़ का फिक्र है भी आपां उहदी केयर करनी, आपां उहदी सांभ संभाल करनी है, जेकर आपां नहीं करांगे तां आपणा लॉस होगा, नुकसान होगा, फिर आपां घरों बाहर जावांगे ही ना, तो जे आपां घरों बाहर नहीं जावांगे तां आपां नशा भी नहीं करांगे, ठीक है जी। दूसरी गल, जे बाहर जावांगे गलत लोकां नाल, कोई गलत काम करांगे, कोई लड़ाई करांगे जां कोई होर लांभा लैके आवांगे, इस धंधे नूं तुसीं छड्ड के किसे पासे जा ही नहीं सकते, तुहानूं सुबह शाम दुपहरे हर टाइम इहदे विच ड्यूटी प्रैण टाइम दे विच देनी पैणी है। हाँ जी भाई, जे तुसीं फेलियर हो, लोग रिश्तेदार परिवार दा व्यू होगा भी इहने कख नहीं करना जिंदगी दे विच, इहने भुखा मरना। जे तुसीं सक्सैसफुल है, सोडे रिश्तेदार, सोडे लोग, सोडी फैमिली ये कहूगी भी साडा मुंडा, ये साडा बेली आ, साडा दोस्त आ, अपना भरा, मीनस जे सोडी जेब भारी आ तां सोडे सारे अपने आ ते ओह सोडे लई पॉजिटिव भी आ, जे तुसीं जेब खाली आ ਉਹ ਤੁਹਾਡੇ ਲਈ ਨੈਗਟਿਵ ਵੀ ਆ, ਤੁਹਾਡਾ ਕੋਈ ਆਪਣਾ ਨਹੀਂ, ਬੰਦੇ ਦੀ ਇੱਥੇ ਕੋਈ ਵੈਲਿਊ ਨਹੀਂ। ਜੇਕਰ ਤੁਹਾਡੇ ਕੋਲ ਪੈਸਾ ਤਾਂ ਠੀਕ ਹੈ, ਨਹੀਂ ਨਹੀਂ। ਹੁਣ ਰਹੀ ਗੱਲ ਪਰਿਵਾਰ ਦੀ, ਹੁਣ ਪਰਿਵਾਰ ਨੂੰ ਜਿੰਨਾ ਟਾਈਮ ਤਾਂ ਆਪਾਂ ਪੈਸਾ ਨਹੀਂ ਦਿੰਦੇ ਉਨਾ ਚਿਰ ਤਾਂ ਗਾਲਾਂ ਮਿਲਦੀਆਂ, ਗੰਦ ਪਾਉਂਦੇ, ਐਂ ਕਰਦੇ ਆ। ਜੇਕਰ ਆਪਾਂ ਪੈਸਾ ਦਿੰਦੇ ਹਾਂ ਤਾਂ ਉਹੀ ਪਰਿਵਾਰ ਨਹੀਂ ਕੁਛ ਨਹੀਂ ਬੋਲਦਾ। ਫਿਰ ਲੋਕ ਆ ਜਿਹੜੇ, ਲੋਕ ਵੀ ਬਹੁਤ ਕੁਛ ਕਹਿੰਦੇ ਆ, ਬਈ ਐਵੇਂ ਤੁਰਿਆ ਫਿਰਦਾ, ਗੰਦ 'ਚ ਮੱਥਾ ਮਾਰਦਾ ਫਿਰਦਾ, ਪਰ ਕੰਗਾਂ ਤੋਂ ਚੰਗੇ ਆ ਬਈ। ਕਮਰੇ ਦੇ ਵਿੱਚ ਬਹਿ ਕੇ ਆਪਾਂ ਮਤਲਬ ਮਾਣ ਨਹੀਂ ਕਰਦੇ, ਪਰ ਪਰ ਡੇ ਦਾ ਮੈਂ 5 to 7 thousand ਰੁਪਇਆ ਪਰ ਡੇ ਦਾ ਕਮਾਉਣਾ, ਮੈਂ ਜਿੱਦੇ ਮੇਰਾ ਬਿਲਕੁਲ ਵੀ ਕੰਮ ਨਹੀਂ ਆ ਉੱਦਾਂ ਹੀ ਮੈਂ 2-3 thousand ਰੁਪਇਆ ਕਮਾ ਦਾ। ਆਹ ਤੁਹਾਡੇ ਮੂਹਰੇ ਮੂਹਰੇ ਜਿਹੜਾ ਮੈਂ ਸਮਾਨ ਦਿੱਤਾ ਇਹਦੇ ਵਿੱਚੋਂ ਸਾਰੇ ਸਮਾਨ ਦੇ ਵਿੱਚੋਂ ਮੈਨੂੰ 7 thousand ਬੈਨੀਫਿਟ ਹੋਇਆ ਪਰ ਡੇ ਦਾ, ਠੀਕ ਹੈ ਜੀ। ਹੁਣ ਮੈਂ ਜ਼ਿੰਦਗੀ ਦੇ ਵਿੱਚ ਇਹ ਨਹੀਂ ਪਤਾ ਕਿ ਚਲੋ ਕਿੰਨਾ ਟਾਈਮ ਜਾਣਾ, ਮੈਂ ਜ਼ਿੰਦਗੀ ਦੇ ਵਿੱਚ ਉਹ ਕੰਮ ਕਰਨਾ ਚਾਹੁੰਦਾ ਜਿਹੜਾ ਲੋਕ ਕਹਿੰਦੇ ਵੀ ਇਹ ਕੰਮ ਵਧੀਆ ਨਹੀਂ ਅਤੇ ਇਹ ਧੰਦਾ ਹੀ ਬੇਕਾਰ ਆ। ਹੁਣ ਮੈਂ ਪਹਿਲਾਂ ਬੱਕਰੀਆਂ ਮੇਰੇ ਫਾਦਰ ਸਾਹਿਬ ਰੱਖਦੇ ਸੀ, ਮੈਂ ਫਾਦਰ ਸਾਹਿਬ ਨੂੰ ਕਹਿੰਦਾ ਹੁੰਦਾ ਸੀ ਵੀ ਨਹੀਂ ਕੋਈ ਫਾਇਦਾ ਨਹੀਂ, ਐਵੇਂ ਕਿੱਧਰ ਤੂੰ ਤੁਰਿਆ ਫਿਰਦਾ ਹੈ ਜਾਓ। ਮੈਂ 1-2 ਮੰਡੀਆਂ 'ਤੇ ਗਿਆ ਫਾਦਰ ਸਾਹਿਬ ਨਾਲ, ਉੱਥੋਂ ਮੈਂ ਕੁਛ ਮਾਲ ਖਰੀਦਿਆ, ਕੁਛ ਮਾਲ ਖਰੀਦ ਕੇ ਮੈਂ ਵੇਚਿਆ, ਮੈਨੂੰ ਚੰਗਾ ਪ੍ਰੋਫਿਟ ਹੋਇਆ ਉਹਦੇ ਵਿੱਚੋਂ। ਹੁਣ ਮੈਂ ਕੱਲ੍ਹ ਬੱਕਰੀਆਂ ਲੈ ਕੇ ਆਇਆ ਰਾਜਸਥਾਨ ਤੋਂ 2 lakh ਰੁਪਏ ਦੀਆਂ, ਹਾਂਜੀ, ਅਤੇ ਉਹਦੇ ਵਿੱਚੋਂ ਮੈਂ 4 nag ਵੇਚਤੇ 50,000 ਰੁਪਏ ਦੇ, 15 nag ਲੈ ਕੇ ਆਇਆ ਮੈਂ 2 lakh ਦੇ, ਠੀਕ ਹੈ ਜੀ। ਹੁਣ ਮੈਂ ਸੁਬਾਹ 4 ਵੀ ਲਿਆ। ਮਤਲਬ ਲੋਕ ਸੋਚਦੇ ਵੀ ਛੋਟੇ ਲੋਕਾਂ ਦਾ, ਮਾੜੇ ਲੋਕਾਂ ਦਾ, ਗਰੀਬ ਲੋਕਾਂ ਦਾ ਧੰਦਾ, ਪਰ ਉਹ ਮੈਂ ਮਤਲਬ ਫੇਲ ਕਰਨਾ ਸਾਰਾ ਕੁਛ, ਲੋਕਾਂ ਨੂੰ ਇਸ ਕੰਮ ਦੇ ਵਿੱਚ ਝੂਠੇ ਪਾਉਣਾ ਵੀ ਇਹ ਕੋਈ ਵੀ ਬੰਦਾ ਕਰ ਸਕਦਾ, ਕਿਉਂਕਿ ਧੰਦਾ ਕੋਈ ਨਹੀਂ ਮਾੜਾ ਹੁੰਦਾ ਬਈ, ਬੰਦੇ ਦੀ ਸੋਚ ਮਾੜੀ ਹੁੰਦੀ ਆ। ਕੋਈ ਆਪਾਂ ਨਸ਼ਾ ਚਿੱਟਾ ਤਾਂ ਨਹੀਂ ਵੇਚਦੇ, ਕੋਈ ਆਪਾਂ ਮੰਨ ਲਾ ਵੀ ਸ਼ਰਾਬ ਤਾਂ ਨਹੀਂ ਵੇਚਦੇ, ਕੋਈ ਆਪਾਂ 2 number ਦਾ ਧੰਦਾ ਤਾਂ ਨਹੀਂ ਕਰਦੇ, ਸਾਫ਼ ਸੁਥਰਾ ਖੁਦ ਦੀ ਮਿਹਨਤ ਦਾ ਆਪਦਾ ਧੰਦਾ ਬਈ, ਜੈਨੂਨ ਕੰਮ ਆ। ਆਪਾਂ ਲੋਕਾਂ ਤੋਂ ਕੀ ਲੈਣਾ ਬਈ, ਆਪਣੇ ਘਰ ਆਟਾ ਮੁੱਕਿਆ ਲੋਕਾਂ ਨੇ ਆਪਾਂ ਨੂੰ ਦੇਣ ਨਹੀਂ ਆਉਣਾ, ਆਪਾਂ ਨੂੰ ਆਪ ਨੂੰ ਹੀ ਵੱਢ ਕੇ ਬੀਜ ਕੇ ਵੱਢ ਕੇ ਭਿਆ ਕੇ ਆਪਾਂ ਨੂੰ ਆਪ ਨੂੰ ਹੀ ਖਾ ਕੇ ਬੁਰਕੀ ਵੀ ਆਪਾਂ ਨੂੰ ਹੀ ਤੋੜ ਕੇ ਖਾਣੀ ਪੈਣੀ ਆ, ਲੋਕਾਂ ਨੇ ਨਹੀਂ ਪਾਉਣੀ ਆਪਣੇ ਮੂੰਹ ਦੇ ਵਿੱਚ ਬਾਈ, ਠੀਕ ਹੈ ਨਾ। ਹਾਂਜੀ ਬਾਈ ਜੀ, ਮੁਸ਼ਕਲਾਂ ਤਾਂ ਇੱਦਾਂ ਬਾਈ ਜੀ, ਹੁਣ ਜਿਵੇਂ ਮੰਨ ਲਓ ਵੀ ਤੁਹਾਨੂੰ ਵੀ ਪਤਾ ਵੀ ਫੈਮਿਲੀ ਇੰਨਾ ਅਫੋਰਡ ਨਹੀਂ ਕਰਦੀ ਪੈਸੇ, ਘਰਦੇ ਵੀ ਕਿੱਥੋਂ ਲਿਆਉਣ, ਕਿਉਂਕਿ ਖੇਤੀਬਾੜੀ ਦੇ ਵਿੱਚੋਂ ਆਪਾਂ ਨੂੰ ਪਤਾ ਵੀ 6 months ਬਾਅਦ ਇਨਕਮ ਆਉਣੀ ਆ, ਉਹ ਵੀ ਪਤਾ ਨਹੀਂ ਰੱਬ ਨੇ ਆਉਣ ਦੇਣੀ ਆ ਕਿ ਨਹੀਂ ਦੇਣੀ, ਅਤੇ ਨਾ ਹੀ ਘਰਦਿਆਂ ਦੀ ਇੰਨੀ ਪਹੁੰਚ ਸੀ, ਇੰਨੀ ਕਾਸ ਸੀ ਵੀ ਜਿਹੜਾ ਮੈਨੂੰ ਮੇਰੇ ਸ਼ੌਂਕ ਪੂਰੇ ਕਰਨ ਵਾਸਤੇ ਪੈਸੇ ਦੇ ਦੇਣ। ਸ਼ੁਰੂ 'ਚ ਹੀ ਬਸ ਹੌਲੀ ਹੌਲੀ ਜਿਵੇਂ ਕਿਸੇ ਤੋਂ ਜਾਨਵਰ ਲਿਆਉਂਦੇ ਵੇਚਤੇ, ਲਿਆਉਂਦੇ ਵੇਚਤੇ, ਬਹੁਤ ਹੌਲੀ ਹੌਲੀ ਲੋਕ ਆਉਣ ਜਾਣ ਲੱਗ ਗਏ, ਹੌਲੀ ਹੌਲੀ ਮੇਲਿਆਂ 'ਤੇ ਜਾਣ ਲੱਗ ਗਏ, ਹੌਲੀ ਹੌਲੀ ਸ਼ੋਆਂ 'ਤੇ ਜਾਣ ਲੱਗ ਗਏ, ਹੌਲੀ ਹੌਲੀ ਚੰਗੇ ਲੋਕ ਮਿਲਦੇ ਗਏ, ਹੌਲੀ ਹੌਲੀ ਜਾਨਵਰ ਆਪਣੇ ਸੇਲ ਹੁੰਦੇ ਰਹੇ। ਹੁਣ ਮਹਾਰਾਜ ਦੀ ਕਿਰਪਾ ਨਾਲ 10 to 15 years ਹੋ ਗਏ ਇਸ ਲਾਈਨ ਦੇ ਵਿੱਚ, ਬਹੁਤ ਵਧੀਆ ਨੈਟਵਰਕ ਜਿਹੜਾ ਆਪਣਾ ਬਣਿਆ ਹੋਇਆ ਜੀ, ਇੱਧਰ ਇੰਡੀਆ ਦੇ ਵਿੱਚ ਵੀ ਅਤੇ ਇੰਡੀਆ ਤੋਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀ। ਹਾਂਜੀ, ਵਿਦੇਸ਼ ਦੇ ਵਿੱਚ ਬਾਈ ਜੀ ਆਪਣੇ ਬਹੁਤ ਜ਼ਿਆਦਾ ਕਸਟਮਰ ਹੈ ਜੀ, ਅਤੇ ਭਰਾ ਵੀ ਆਪਣੇ ਜਿਵੇਂ ਕਨੇਡਾ ਤੋਂ, ਵਿਨੀਪੈਗ ਤੋਂ ਜਸਵੀਰ ਮਾਨ ਵੀਰਾ, ਅਤੇ ਭਿੰਦਰਾ ਵੀਰਾ ਇੱਕ, ਅਤੇ ਇੱਕ ਬੈਂਸ ਬ੍ਰਦਰ ਆ, ਅਤੇ ਇੱਕ USA 'ਤੇ ਆਪਣਾ ਮਨਦੀਪ ਸਿੱਧੂ ਵੀਰਾ, USA ਗਿੱਲ ਵੀਰਾ,
एक मेरे मामा जी का बेटा जसवीर डॉक्टर होने गया, उन्होंने अपन बहुत ज़्यादा सपोर्ट आ, बहुत ज़्यादा प्यार आ उन्हों का इस बिजनेस के। हाँ जी थोड़ी गल मैं रोकदा बई जी, लोग काम करना नहीं चाहते। हुण मैं फॉर एग्जाम्पल मैं कोई धंधा किया, मैं मान लो बकरियां का धंधा ही मैं किया, मैं वो बकरियां के धंधे दे विच फेल हो गया, मैं थोड़ी कहूँगा भी मैं फेल हो गया, मैं कहूँगा भी ये धंधा बेकार है बकरियां का। तो जिहड़े बंदे बकरियां का धंधा कर रहे हैं वो किवें कामयाब, उन्होंने भी दो अखा दो हाथ आ, उही दिमाग आ, उही दिल आ, उही लत्तां, सारा कुछ उही आ, वो किवें कर रहे हैं। हुण सब्जी का धंधा, हुण मैं एग्जाम्पल दूंगा भी एक सब्जी आपां खेत दे विच बीजदे आ, उन्हों पालते हैं, उन्होंने तोड़ते हैं, उन्होंने आप शहर वेच के आने, अपनी की रेट लेंदे सब्जी 5 रुपये किलो, लैन सार उन्होंने घंटे बाद 20 रुपये किलो वेच देनी है, 15 रुपये बेनीफिट किनू है उन्होंने, तो आप इन्नी मेहनत की आपू कि रुपये बने 5 रुपये, तो 5 चो लेबर रे स्प्रे खर्चे क्ड के कुछ भी नहीं बचता, तो आप क्यों नहीं वेच सकते, आप शर्म आँदी है। हुण मैं इस धंधे के नाल बई जी मैं सब्जी का काम भी स्टार्ट कर लग्या, मैं शॉप लैके एक उत्थे विच अपना प्रौहणा साहब आ वो भी सब्जी का काम करते हैं, 5 to 7 हज़ार की उन्हों की भी सेल आ, गुरविंदर सिंह खालसा सिंगापुर तो आए हैं जी, तो उन्होंने भी इन्नी सेल आ, वो पहला उन्होंने 1 एकड़ लाई सी, फिर 2 एकड़, फिर 3 एकड़, हुण ऐतक 5 एकड़ लाउणी उन्होंने घर दी बिना रेहा स्प्रेयां तो सब्जी, तो उन्होंने मैं लैके तो मैं अगे सेल सब्जी का भी काम करना। हालांकि सब्जी का भी काम जिहड़े लोग कहिंदे भी ये माड़े मोटे लोगों का गरीब लोगों का काम आ, पर जो आप फिर उदो क्यों नहीं कहिंदे जो आप बीजते हैं वाहन के खेत के भी असं गरीब हाँ, बीज के आप वेचे कोई होर पैसे कोई होर कमावे। हुण मेरा दोस्त है एक, उन्होंने गां 10 रेहड़ियां सब्जियां वालियां, वो आंदा सानू पर डे का 1 रेहड़ी दे उत्तों सारा सब्जी का खर्चा सारी लेबर का खर्चा कढ के 1200 रुपये बचदा, 10 रेहड़ियां दे विचों किन्ना बच गया दिन का 12000 रुपया, तुसीं 2000 होर कढ दो फुटकल खर्चे का, पिछे किन्ना रह गया 10000, 10000 नूं तुसीं मल्टीप्लाई करो 30 दे नाल किन्ना हो गया 3 लाख रुपया, 3 लाख रुपया मैनूं लिया के दिओ, कि किहड़े धंधे दे विचों इनकम है महीने की। हालांकि उन्होंने सब्जी भी होर किसी तो खरीदनी है, जिमीदारां दी सब्जी है, शहर वाला बंदा हुण घरे तां ला नहीं सकदा 10 रेहड़ियां दी सब्जी, उन्हें मंडी तो खरीदनी है होलसेल ते सारा दिन बेची जानी है। तो सब्जी एक इदां दी चीज़ आ जिहड़ी सुबह शाम बंदे ने खानी है रोटी दे नाल। हाँ जी भाई जी, नहीं शर्म नहीं मननी चाहिए भाई, शर्म मननी चाहिए माड़े कामों च, गलत कामों च, जिन्हों मतलब जोड़े वाकई माड़े धंधे आ, जिमें नशा हो गया, जो कोई कुड़ियां वाला मतलब आशकी वाला आप कह सकते हैं, जो लड़ाइया वाला कोई चिट्टा पैसे भाई, हुण आपां बहुत बंदे वेचदे आ, मैनू भी बहुत बंदियां ने ऑफर दित्तियां, पता नहीं किन्नियां किन्नियां ऑफर कीतियां भी साढ़े तेरा नैटवर्क आ तू साढ़े नाल, क्योंकि आप एक सच्चे सुच्चे महाराज नूं मान लो भी बंदे आ भाई, चलो केस नहीं रखे गुरु महाराज की कृपा हुई वह भी रखांगे भाई, मीट अंडा शराब आप बिल्कुल नहीं वरतते, तो पर जो हम आप चंद पैसों की खातर किसी का घर पटते हैं भाई, किसी का घर बर्बाद करते हैं, वो आ अगला कहना नहीं आ वाल किडे किडे अगे आने, तो जे आप मन के चलो भी खुद तो नहीं होंगी तो अपने गांह जवाकों दे आ जानी, नहीं परिवार का सहयोग आ भाई, क्योंकि मेरा कोई खर्चा नहीं भाई जी, मैं सिर्फ 6 महीने तो बाद कपड़े लेके आने आपदे, जिहड़ा मान लो भी फोन के खर्चे आ, बाइक के खर्चे आ, जां कोई होर थोड़े पैसे, मैं बाहर अंदर कित नहीं आता, ना किसी प्रोग्राम ते ना कोई शहर कित नहीं आता मैं, तो मेरा कोई खर्चा नहीं भाई, तो मैं जिन्ना भी पैसा वो सारा मैं घर देना भाई, क्योंकि मैनू ये हुंदा भी मेरे परिवार को जिहड़ा पैसा किसी तो मंगना ना पवे, जां किसी आड़तके तो ना लियाउणा पवे, मेरे कोल जिन्नी भी इनकम हुंदी है जिन्ना भी प्रॉफिट हुंदा मैं घर देना। मैं साल के शुरू के 20 to 30 हज़ार रुपया रखना, उस 20-30 हज़ार नूं मैं कन्वर्ट करके सेल करता परचेज कर लिया, सेल करता परचेज करता, एक साल के मैं 5 to 7 लाख 10 लाख तक जिहड़ा बिजनेस कर दिंदा जी। हाँ जी भाई जी, किस्मां बई जी मैं ब्रीडिंग नहीं करवाउंदा, मेरा सेल परचेज का काम आ, ये देखो कि इस धंधे नाल होर बहुत लोगों का रुजगार तुरदा, लोग इन्हां दे बच्चे कढ़ाउंदे आ, घरे पालदे आ, जो उन्हां दा शौक पूरा हो जाता जां जो क्वांटिटी ज़्यादा हो जाती है वो मैनू सेल कर देंदे आ, मैं होलसेल रेट पर लै लैना, फिर मैं उस तों बाद उन्हां नूं सेल कर दिंदा। बहुत बंदे मेरे तो ही खरीद के बाद मैनू ही पाल के बच्चे कढ़ा के देंदे आ,
ਅਤੇ ਮੈਂ ਅੱਗੋਂ ਸਾਰਾ ਸਟੋਕ ਲੈ ਕੇ ਜਿਹੜਾ ਅੱਗੇ ਸੇਲ ਕਰਦਾ, ਫਿਰ ਜਿਹੜੀਆਂ ਬੱਸਾਂ 'ਤੇ ਮੈਂ ਡਿਲੀਵਰੀਆਂ ਕਰਦਾ ਜਾਂ ਰੇਲ ਗੱਡੀਆਂ 'ਤੇ ਡਿਲੀਵਰੀਆਂ ਕਰਦਾ, ਉਹਨਾਂ ਨੂੰ ਵੀ ਵਧੀਆ ਜਿਹੜਾ ਪ੍ਰੋਫਿਟ, ਮੰਨ ਲਓ ਵੀ ਪੈਸੇ ਬਣਦੇ ਆ ਦਿਹਾੜੀ ਦੇ, ਹਾਲਾਂਕਿ ਉਹਨਾਂ ਨੂੰ ਪਰ ਡੇ ਦਾ ਬੱਸ 'ਤੇ ਜਿਹੜੀ ਜੋਬ ਕਰਦੇ ਆ ਉੱਥੇ ਉਨੇ ਪੈਸੇ ਨਹੀਂ ਬਣਦੇ, ਜਿਹੜੀ ਮੈਂ ਡਿਲੀਵਰੀ ਕਰਦਾ ਉਹ ਜ਼ਿਆਦਾ ਬਣ ਜਾਂਦੇ ਆ। ਤਾਂ ਕਰਕੇ ਫਿਰ ਚਿਪ ਟੇਪਾਂ ਆਉਂਦੀਆਂ, ਬੋਕਸ ਆਉਂਦੇ, ਕਾਰਟੂਨ ਦੇ ਕ੍ਰੇਟ ਆਉਂਦੇ ਜਿਨ੍ਹਾਂ 'ਚ ਮੈਂ ਪੈਕਿੰਗ ਕਰਕੇ ਭੇਜਦਾ, ਬਾਸਕਟਾਂ, ਉਹ ਵੀ ਤਾਂ ਉਹਨਾਂ ਨੂੰ ਇਨਕਮ ਹੀ ਹੈ ਇੱਕ। ਅਤੇ ਇਸ ਧੰਦੇ ਨਾਲ ਹੋਰ ਬਹੁਤ ਲੋਕ ਜਿਹੜੇ ਮੇਰੇ ਜੁੜੇ ਹੋਏ ਆ ਬਾਈ ਜੀ, ਅਤੇ ਇਨਕਮ ਜਿਹੜੀ ਹੈਗੀ ਉਹ ਸਾਰੀ ਮੈਂ ਘਰੇ ਦਿੰਦਾ ਬਾਈ। ਜਾਨਵਰ, ਹਾਂਜੀ ਆਪਣੀ ਗੱਲ ਰਹਿ ਗਈ, ਜਾਨਵਰ ਇਸ ਟਾਈਮ ਮੇਰੇ ਕੋਲ ਬਾਈ ਮੱਝਾਂ ਅਤੇ ਮੋਹਰਾ ਨਸਲ ਦਾ ਇੱਕ ਸੁਲਤਾਨ ਦਾ ਝੋਟਾ ਜੀ, ਬੱਚਾ ਸੁਲਤਾਨ ਦਾ, ਉਹਦੀ ਮਦਰ ਰਿਕੇਡ 23 ਲੀਟਰ 700 ਗ੍ਰਾਮ, HF ਗਾਵਾਂ ਜੀ, ਬੀਟਲ ਬੱਕਰੀਆਂ ਜੀ, ਅਤੇ ਬਰਬਰੀ ਸੇਲ ਕਰਤੀਆਂ ਜੀ। ਇੱਕ ਮੇਰੇ ਕੋਲ ਪਿਗਮੀ ਆ, ਕਨੇਡਾ ਦੀ ਬਰੀਡ ਆ, ਬਾਹਰ ਦੀ ਬਰੀਡ ਆ, ਕਨੇਡਾ ਪੰਜਾਬ 'ਚ ਹੈ ਨਹੀਂ ਕਿਸੇ ਕੋਲ ਵੀ, ਆਪਣੇ ਕੋਲ ਆ। ਇੱਕ ਦੋਸਤ ਆਪਣਾ ਘੋਲੀਏ ਤੋਂ ਬਲਤੇਜ ਵੀਰਾ ਗਿੱਲ ਸਾਹਿਬ, ਉਹਨਾਂ ਕੋਲ ਆ ਜੀ, ਅਤੇ ਹੋਰ ਆਪਣੇ ਕੋਲ ਤਰਕੀ ਆ ਜੀ, ਅਤੇ ਗਿੰਨੀ ਪੈਗ ਆ ਜੀ, ਖਰਗੋਸ਼ ਆ, ਰੈਬਿਟ, ਰਾਜਹੰਸ, ਬਤਕਾਂ ਜੀ, ਖਾਕੀ ਕੈਂਬਲ ਆ ਜੀ, ਕਬੂਤਰ ਆ ਜੀ, ਅਤੇ ਆਪਣੇ ਚੁਰਚਰੇ ਆ, ਚਕੋਰਾਂ ਵੀ ਕਹਿ ਦਿੰਦੇ ਜਿਨ੍ਹਾਂ ਨੂੰ ਜੀ, ਅਤੇ ਹੋਰ ਵੀ ਕਾਫੀ ਵਰਾਇਟੀਆਂ, ਡੋਗ ਆ ਜੀ, ਕਾਫੀ ਬਰੀਡਾਂ ਦੇ, ਕਲਚਰ, ਗ੍ਰੇਹਾਊਂਡ, ਅਮੈਰੀਕਨ ਬੁਲੀ ਅਤੇ ਪਮੇਰੀਅਨ, ਅਤੇ ਬਾਕੀ ਇਹ ਸਾਰਾ ਸਟੋਕ ਜਿਹੜਾ ਮੇਰੇ ਕੋਲ ਮਾਲ ਆ ਆਉਂਦਾ ਜਾਂਦਾ ਰਹਿੰਦਾ। ਅਤੇ ਬਾਕੀ ਜੇਕਰ ਕੋਈ ਬੰਦਾ ਰਿਕੁਆਇਰਮੈਂਟ ਕਰੇ ਡਿਫਰੈਂਟ ਚੀਜ਼ ਦੀ, ਤਾਂ ਉਹ ਆਪਾਂ ਬਾਈ ਜੀ ਅਰੇਂਜ ਵੀ ਕਰਵਾ ਦਿੰਦੇ ਜੀ। ਡਿਮਾਂਡ ਬਾਈ ਜੀ ਆਇਆ, ਹੁਣ ਮੰਨ ਲਓ ਅੱਡੋ ਅੱਡ ਹੁੰਦਾ ਜੀ, ਹੁਣ ਜਿਹੜੇ ਬੰਦੇ ਨੂੰ ਕਬੂਤਰਾਂ ਦਾ ਸ਼ੌਂਕ ਆ, ਕਬੂਤਰ ਮੰਗੀ ਜਾਂਦੇ ਆ, ਹੁਣ ਜਿਨ੍ਹਾਂ ਨੂੰ ਬੱਕਰੀਆਂ ਦਾ ਬਹੁਤ ਜ਼ਿਆਦਾ ਰੁਝਾਨ ਵੱਧ ਗਿਆ ਥੋੜ੍ਹੇ ਟਾਈਮ ਤੋਂ, ਜਦੋਂ ਦੀਆਂ ਮੰਡੀਆਂ ਲੱਗਣ ਲੱਗੀਆਂ ਅਤੇ ਬੱਕਰੀਆਂ ਦੀਆਂ ਬਹੁਤ ਡਿਮਾਂਡਾਂ ਆਉਣ ਲੱਗੀਆਂ, ਹੁਣ ਮੈਂ ਜ਼ਿਆਦਾ ਵਧਾ ਤਾ ਬੱਕਰੀਆਂ ਦਾ ਕੰਮ ਜੀ, ਅਤੇ ਫਿਰ ਤਰਕੀ ਹੋ ਗਏ ਜਿਹੜੇ, ਕਿਉਂਕਿ ਕੁਛ ਲੋਕਾਂ ਨੇ ਤਾਂ ਦੇਖੀਆਂ ਹੀ ਨਹੀਂ ਉਹ ਚੀਜ਼ਾਂ, ਜਿਹੜੇ ਪਹਿਲ ਪਾਉਂਦੇ ਆ ਮੋਰ ਦੀ ਤਰ੍ਹਾਂ, ਤਰਕੀ ਹੋ ਗਈ ਜੀ, ਚਕੋਰਾਂ ਹੋ ਗਈਆਂ, ਚੁਰਚਰੇ, ਗਿੰਨੀ ਪੈ ਗਏ, ਕਿਹੜਾ ਉਹ ਨਾ ਚੂਹਾ, ਨਾ ਸੂਰ ਆ, ਨਾ ਆਪਣਾ ਖਰਗੋਸ਼ ਆ, ਉਹ ਇੱਕ ਡਿਫਰੈਂਟ ਚੀਜ਼ ਆ, ਉਹਨੂੰ ਸ਼ਹਿਰ ਦੇ ਵਿੱਚ ਬਹੁਤ ਲਾਈਕ ਕਰਦੇ ਆ ਲੋਕ, ਬੱਚੇ ਜਿਹੜੇ ਖਰੀਦ ਕੇ ਆਉਂਦੇ ਆ, ਕਿਉਂਕਿ ਜਿਹੜੇ ਜਿਹੜਾ ਇਹ ਚੀਜ਼ ਰੱਖਦਾ ਨਾ ਬਾਈ, ਉਹ ਬੰਦਾ ਕਦੇ ਟੈਨਸ਼ਨ ਦੇ ਵਿੱਚ ਨਹੀਂ ਹੋਊਗਾ, ਕਦੇ ਉਹ ਸਟ੍ਰੈਸ ਦੇ ਵਿੱਚ, ਡਿਪਰੈਸ਼ਨ ਦੇ ਵਿੱਚ ਨਹੀਂ ਜਾਊਗਾ, ਕਿਉਂਕਿ ਉਹਦਾ ਜੇ ਉਹ ਸਟ੍ਰੈਸ ਟੈਨਸ਼ਨ ਦੇ ਵਿੱਚ ਉਦੋਂ ਜਾਊਗਾ ਜਦੋਂ ਉਹਦਾ ਮਾਇੰਡ ਫਰੀ ਹੋਊਗਾ, ਜੇਕਰ ਉਹਦਾ ਮਾਇੰਡ ਹੀ ਨਹੀਂ ਫਰੀ, ਉਹਨੇ ਦਾਣੇ ਪਾਲੇ, ਤਾੜ ਲਏ, ਧੁੱਪੇ ਛੱਡ ਲਏ, ਛਾਵੇਂ ਕਰ ਲਏ, ਬੱਚੇ ਖੜਾ ਲਏ, ਵੇਚ ਲਏ, ਰੱਖ ਲਏ, ਉਹਦਾ ਧਿਆਨ ਹੀ ਨਹੀਂ ਆਉਂਦਾ ਨੈਗਟਿਵ ਪਾਸੇ। ਅਤੇ ਸ਼ਹਿਰ ਵਾਲੇ ਲੋਕ ਆ ਜਿਹੜੇ, ਉਹ ਸੰਡੇ ਸੈਚਰਡੇ ਕਈ ਇੱਥੇ ਵਿਜਿਟ ਵੀ ਕਰਦੇ ਆ, ਕਈ ਘਰ ਵੀ ਰੱਖੇ ਹੋਏ ਆ, ਹੁਣ NRI ਵੀਰ ਆ ਜਿਹੜੇ, ਹੁਣ ਤੁਹਾਨੂੰ ਪਤਾ ਵੀ ਬਾਹਰ ਜਿਹੜਾ ਜਾਂ ਕੰਮ ਅਤੇ ਜਾਂ ਘਰ, ਉਦੋਂ ਬਗੈਰ ਕੋਈ ਵੀ ਚੀਜ਼ ਨਹੀਂ, ਅਤੇ ਫਿਰ ਜਦੋਂ ਉਹਨਾਂ ਨੂੰ ਇੱਧਰੋਂ ਵੀਡੀਓ ਭੇਜੀ ਦੀਆਂ ਜਾਂ ਵੀਡੀਓ ਕਾਲ ਕਰੀ ਦੀ ਆ, ਤਾਂ ਉਹ ਬਹੁਤ ਖੁਸ਼ ਹੁੰਦੇ ਇਹਨਾਂ ਚੀਜ਼ਾਂ ਨੂੰ ਦੇਖ ਕੇ ਬਾਈ ਜੀ। ਹਾਂਜੀ ਬਾਈ ਜੀ, ਵਿਦੇਸ਼ ਦੇ ਵਿੱਚ ਬਾਈ ਜੀ ਆਏ ਹਾਂ, ਵਿਦੇਸ਼ ਦੇ ਵਿੱਚ ਕੋਈ ਵੀ ਚੀਜ਼ ਸੇਲ ਕਰਨੀ ਹੈ, ਮਤਲਬ ਜਿੱਦਾਂ ਡੋਗ ਹੋ ਗਿਆ ਜਾਂ ਕੋਈ ਮੀਨਸ ਐਨੀਮਲ ਹੋ ਗਿਆ, ਉਹਦਾ ਜਿਹੜਾ ਚਾਰਜ ਆ ਉਹ 2.5 ਤੋਂ 3 ਲੱਖ ਰੁਪਈਆ ਸਟਾਰਟਿੰਗ ਹੈ ਵੀ ਜਿਹੜਾ ਖਰਚਾ, ਵਿਦ ਪਾਸਪੋਰਟ, ਮੈਡੀਕਲ, ਟੈਕਸ, ਸਾਰਾ ਕੁਛ A to Z ਜੇਕਰ ਕਿਸੇ ਨੇ ਡਿਲੀਵਰ ਕਰਾਉਣਾ। ਬਟ ਜ਼ਿਆਦਾਤਰ ਜਿਹੜੇ NRI ਵੀਰ ਆ ਉਹ ਸਾਰੇ ਪੰਜਾਬ ਤੋਂ ਆ ਜਾਂ ਪੰਜਾਬ ਤੋਂ ਹਰਿਆਣਾ, ਰਾਜਸਥਾਨ ਤੋਂ ਆ, ਉਹ ਮੇਰੇ ਨਾਲ ਜੁੜੇ ਹੋਏ ਆ ਬਾਈ ਜੀ, ਉਹਨਾਂ ਦੇ ਫਾਰਮ ਬਣੇ ਹੋਏ ਆ ਬਾਈ ਜੀ, ਉਹ ਆਪਾਂ ਨੂੰ ਪੈਸੇ ਉੱਧਰੋਂ ਪਾ ਦਿੰਦੇ ਆ ਡੋਲਰਾਂ ਦੇ ਵਿੱਚ, ਅਤੇ ਲੋਕ ਡੋਲਰ ਕਮਾਉਣ ਉੱਥੇ ਜਾਂਦੇ ਆ, ਆਪਾਂ ਨੂੰ ਇੱਥੇ ਆਉਂਦੇ ਆ ਬਾਈ, ਮਹਾਰਾਜ ਦੀ ਕਿਰਪਾ, ਇੰਨੀ ਕੁ ਭਰਾ ਜੁੜੇ ਹੋਏ ਆਪਣੇ, ਅਤੇ ਉਹਨਾਂ ਦੇ ਇੱਧਰ ਫਾਰਮ ਬਣੇ ਹੋਏ ਆ ਬਾਈ ਜੀ, ਫਾਰਮਾਂ ਦੇ ਉੱਤੇ ਮੈਂ ਉਹ ਮੈਨੂੰ ਪੇਮੈਂਟ ਪਾ ਦਿੰਦੇ ਆ, ਜਾਂ ਮੈਂ ਇੱਥੋਂ ਡਿਲੀਵਰ ਕਰਵਾ ਦਿੰਦਾ, ਜਾਂ ਉੱਥੋਂ ਕੋਈ ਸਾਧਨ ਭੇਜ ਦਿੰਦੇ ਆ, ਆਪਾਂ ਇੱਧਰੋਂ ਡਿਲੀਵਰ ਕਰਵਾ ਦੇਈਦੇ ਆ। ਪਹੁੰਚ ਤੱਕ ਜਿਹੜੀ ਜ਼ਿੰਮੇਵਾਰੀ ਆ ਉਹ ਸਾਰੀ ਮੇਰੀ ਹੁੰਦੀ ਆ, ਰਸਤੇ ਦੇ ਵਿੱਚ ਕੋਈ ਵੀ ਮੈਸਾਪਣ ਹੁੰਦੀ ਹੈ, ਜਾਨਵਰ ਢਿੱਲਾ ਮਿੱਸਾ ਹੁੰਦਾ, ਮਰ ਜਾਂਦਾ ਜਾਂ ਗਾਂਹ ਪਛਾਂਹ ਹੋ ਜਾਂਦਾ, ਉਹਦੀ ਸਾਰੀ ਰਿਸਪੋਂਸੀਬਿਲਟੀ ਮੇਰੀ ਆ, ਮੈਂ ਉਸੇ ਪੇਮੈਂਟ ਦੇ ਵਿੱਚ ਉਹਨਾਂ ਨੂੰ ਜਿਹੜਾ ਬਰਡ ਆ, ਜਾਨਵਰ ਆ, ਉਹ ਦੁਬਾਰਾ ਦੇਣਾ ਬਾਈ ਜੀ। ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ ਬਾਈ ਜੀ। ਹੁਣ ਜੇ ਮੇਰੀ ਗੱਲ ਕਰਾਂ, ਮੇਰਾ ਵੀ ਬਹੁਤ ਜੀ ਕਰਦਾ, ਹਾਲਾਂਕਿ ਮੇਰੀ ਬਹੁਤ ਵਧੀਆ, ਮਤਲਬ ਵੀ ਜੇ ਮੇਰਾ ਜਮ੍ਹਾਂ ਵੀ ਕੰਮ ਨਾ ਹੋਏ ਫਿਰ ਵੀ ਮੈਂ ਮਹੀਨੇ ਦਾ 50,000 ਰੁਪਇਆ ਕਮਾ ਲੈਂਦਾ, ਅਤੇ ਪਰ ਮੇਰਾ ਵੀ ਕਦੇ ਨਾ ਕਦੇ ਜੀ ਕਰਦਾ ਵੀ ਇੱਥੇ ਲੋਕਾਂ ਦੇ ਸਵਾਲ ਜਵਾਬ ਬਹੁਤ ਆ, ਲੋਕਾਂ ਨੂੰ ਇੱਥੇ ਸੈਟੀਸਫਾਈ ਕਰਨਾ ਬਹੁਤ ਔਖਾ, ਅਤੇ ਲੋਕ ਇੱਥੇ, ਚਲੋ ਮੇਰਾ ਤਾਂ ਆਪਦਾ ਬਿਜ਼ਨਸ ਆ, ਜੇ ਕੋਈ ਬੰਦਾ ਕਿਸੇ ਦੇ ਕੰਮ ਜਾਂਦਾ ਉਹਨੂੰ ਉਹਦੀ ਪੂਰੀ ਮਿਹਨਤ ਨਹੀਂ ਮਿਲਦੀ, ਜੇਕਰ ਉਹਨੂੰ ਮਿਹਨਤ ਮਿਲਦੀ ਵੀ ਆ ਤਾਂ ਪੂਰੀ ਖੱਜਲ ਹੋ ਕੇ ਮਿਲਦੀ ਆ, ਭਕਾਈ ਕਰਕੇ ਮਿਲਦੀ ਆ, ਅਤੇ ਲੋਕ ਤਾਂ ਜਾਂਦੇ ਆ। ਮੇਰਾ ਵੀ ਹੈਗਾ ਇਰਾਦਾ, ਪਰ ਮੈਂ ਉੱਦਾਂ ਨਹੀਂ ਜਾਂਦਾ, ਕੰਮ ਕਰਨ ਲਈ ਨਹੀਂ ਜਾਂਦਾ, ਜੇਕਰ ਮੈਂ ਜਾਊਂਗਾ ਵੀ ਉੱਥੋਂ ਪੈਸੇ ਕਮਾਊਂਗਾ ਵੀ, ਮੈਂ ਇਸੇ ਬਿਜ਼ਨਸ ਨੂੰ ਸੈੱਟ ਕਰਨਾ ਕਿੱਥੇ, ਇੰਡੀਆ ਦੇ ਵਿੱਚ ਵੀ ਅਤੇ ਬਾਹਰ ਵੀ,
ਦੋਨੇ ਪਾਸੇ ਮੈਂ ਜਿਹੜੇ ਬਿਜ਼ਨਸ ਇੱਥੇ ਆਪਦੇ ਸਟੇਬਲ ਕਰਨੇ, ਇਹ ਮੇਰਾ ਇੱਕ ਡਰੀਮ ਆ, ਮੇਰਾ ਇੱਕ ਸੁਪਨਾ, ਵੈਸੇ ਮੈਂ ਇਹਨੂੰ ਪੂਰਾ ਵੀ ਕਰੂੰਗਾ। ਅਤੇ ਅੱਛਾ ਰਹੀ ਗੱਲ ਬਾਈ ਜੀ ਆਪਣਾ ਬਦਨਾਮ ਕਰਨ ਦੀ, ਤੁਸੀਂ ਕਿਹਾ ਹੈ ਨਾ, ਹੁਣ ਗੱਲ ਇੱਦਾਂ ਜੇ ਇੱਕ ਭੇਡ ਲਿਬੜੀ ਹੋਵੇ ਉਹ ਸਾਰੀਆਂ ਭੇਡਾਂ ਨੂੰ ਲਵੇੜ ਦਿੰਦੀ ਆ। ਹੁਣ ਸਾਨੂੰ ਬਹੁਤ ਵਾਰੀ ਫੋਨ ਆਉਂਦਾ, ਹੁਣ ਸਾਡੀ ਫੀਲਡ ਦੇ ਵਿੱਚ ਬਹੁਤ ਲੋਕ ਕੀ ਕਰਦੇ ਬਾਈ ਜੀ, ਲੋਕਾਂ ਤੋਂ ਭਰੋਸਾ ਬਣਵਾ ਕੇ ਪੈਸੇ ਪਵਾ ਲੈਂਦੇ ਆ ਖਾਤੇ ਦੇ ਵਿੱਚ, ਪੈਸੇ ਪਵਾ ਕੇ ਬਾਈ ਜੀ ਮੁੱਕਰ ਜਾਂਦੇ ਆ। ਮੰਨ ਲਓ ਫੋਨ ਨਹੀਂ ਚੱਕਦੇ, ਨੰਬਰ ਬਲੋਕ ਲਿਸਟ ਦੇ ਵਿੱਚ ਪਾ ਦਿੰਦੇ ਆ, ਅਤੇ ਮੰਨ ਲਓ ਜਾਂ ਆਪਦਾ ਸਹੀ ਐਡਰੈਸ ਨਹੀਂ ਦਿੰਦੇ। ਹੁਣ ਮੰਨ ਲਓ ਫੋਰ ਐਗਜ਼ਾਮਪਲ ਗੱਲ ਕਰੋ ਵੀ ਮੁਕਤਸਰ ਦੇ ਬੰਦੇ ਨੇ ਇੱਦਾਂ ਕੋਈ ਕਰਤਾ, ਬੰਦੇ ਇੱਕ ਨੇ ਕੀਤਾ, ਮੁਕਤਸਰ ਸ੍ਰੀ ਮੁਕਤਸਰ ਸਾਹਿਬ ਇੱਕ ਗੁਰੂਆਂ ਪੀਰੀਆਂ ਦੀ 40 ਮੁਕਤਾਂ ਦੀ ਧਰਤੀ ਆ, ਪਰ ਉਹਦੇ ਵਿੱਚ ਸਾਰਾ ਮੁਕਤਸਰ ਬਦਨਾਮ ਹੋ ਗਿਆ ਨਾ, ਪਰ ਪੰਜੇ ਉਂਗਲਾਂ ਇੱਕੋ ਜਿਹੀਆਂ ਵੀ ਨਹੀਂ ਹੁੰਦੀਆਂ। ਹੁਣ ਮੈਨੂੰ ਬਹੁਤ ਬੰਦੇ ਕੁਐਸਚਨ ਕਰਦੇ ਆ, ਮੈਨੂੰ ਕੁਐਸਚਨ ਕਰਦੇ ਆ ਬਾਈ ਜੇ ਤੁਹਾਨੂੰ ਪੈਸੇ ਪਾ ਤੇ ਜੇ ਸਾਡਾ ਸਮਾਨ ਨਾ ਪਹੁੰਚਿਆ, ਮੈਂ ਉਹਨਾਂ ਨੂੰ ਇਹ ਗੱਲ ਦਾ ਜਵਾਬ ਦਿੰਦਾ ਵੀ ਜਿਹੜਾ ਤੁਹਾਡਾ ਕੁਐਸਚਨ ਹੈ ਬਿਲਕੁਲ ਰਾਈਟ ਹੈ, ਜੈਨੂਅਨ ਹੈ, ਬੰਦ ਹੈ, ਕਿਉਂਕਿ ਤੁਸੀਂ ਫ੍ਰੀ ਨਹੀਂ ਲੈਣਾ, ਤੁਸੀਂ ਪੈਸੇ ਦੇਣੇ ਆ। ਪਰ ਮੈਂ ਉਹਨਾਂ ਨੂੰ ਇਹ ਚੀਜ਼ ਕਹਿੰਦਾ ਵੀ ਤੁਸੀਂ ਇੱਦਾਂ ਹੀ ਕਿਉਂ ਸੋਚਿਆ ਵੀ ਤੁਸੀਂ ਮੈਨੂੰ ਪੈਸੇ ਪਾ ਤੇ ਮੈਂ ਭੇਜੂੰਗਾ ਨਹੀਂ, ਤੁਸੀਂ ਇਹ ਕਿਉਂ ਨਹੀਂ ਸੋਚਦੇ ਵੀ ਮੈਂ ਪੈਸੇ ਪਾ ਤੇ ਅਤੇ ਮੈਂ ਭੇਜੂੰਗਾ। ਉਹ ਇਸ ਚੀਜ਼ ਦਾ ਕਦੇ ਨਾ ਕਦੇ ਸ਼ਿਕਾਰ ਹੋਏ ਹੁੰਦੇ ਆ, ਜਾਂ ਉਹਨਾਂ ਨੇ ਇਹ ਚੀਜ਼ਾਂ ਦੇਖੀ ਹੁੰਦੀ ਆ, ਸੁਣੀ ਹੁੰਦੀ ਆ। ਅਤੇ ਫਿਰ ਮੈਂ ਉਹਨਾਂ ਨੂੰ ਇੱਕ ਛੋਟੀ ਜਿਹੀ ਇਗਜ਼ਾਮਪਲ ਦਿੰਦਾ ਵੀਰ ਜੀ ਵੀ ਜਿਹੜੇ ਤੁਹਾਡੇ ਪੈਸੇ ਆ ਉਹਦੇ ਨਾਲ ਨਾ ਤਾਂ ਮੇਰਾ ਮਹਿਲ ਪੈਣ ਲੱਗਿਆ ਅਤੇ ਨਾ ਤੁਹਾਡੀ ਜ਼ਿੰਦਗੀ ਖਤਮ ਹੋਣ ਲੱਗੀ ਆ, ਪਰ ਉਹਦੀ ਬਦਨਾਮੀ, ਕਿਉਂਕਿ ਪੈਸਾ ਹੱਥਾਂ ਦੀ ਮੈਲ ਆ ਬਈ, ਆਹ ਹੱਥ ਗਿਆ ਅਤੇ ਆਹ ਹੱਥ ਗਿਆ, ਪੈਸੇ ਨੇ ਨਾਲ ਨਹੀਂ ਜਾਣਾ। ਪਰ ਇੱਕ ਬੰਦਾ ਆਪਾਂ ਨੂੰ ਇੱਕ ਚੀਜ਼ ਦਾ ਔਰਡਰ ਦਿੰਦਾ, ਆਪਾਂ ਉਹਦਾ ਟਾਈਮ ਟੂ ਟਾਈਮ ਮੰਨ ਲਾ ਵੀ ਜਿਹੜੀ ਡਿਲੀਵਰੀ ਹੈ ਸਕਸੈਸਫੁਲ ਕਰਦੇ ਹਾਂ, ਉਹ ਬੰਦੇ ਦਾ ਇੱਕ ਭਰੋਸਾ ਬਣਦਾ, ਯਕੀਨ ਬਣਦਾ, ਉਹ ਬੰਦਾ ਫਿਰ ਆਪਣੇ ਤੋਂ ਕੰਟੀਨਿਊਸ ਔਰਡਰ ਪਰਚੇਜ ਕਰਦਾ, ਅਤੇ ਕੰਟੀਨਿਊਸ ਜਿਹੜਾ ਹੈਗਾ ਮੀਨਸ ਆਪਾਂ ਨੂੰ ਰੈਫਰੈਂਸ ਦਿੰਦਾ ਅੱਗੇ ਲੋਕਾਂ ਨੂੰ ਵੀ ਇਹ ਤੋਂ ਲਓ, ਇਹ ਤੋਂ ਪਰਚੇਜ ਕਰੋ। ਹੁਣ ਮੈਂ ਤੁਹਾਨੂੰ ਛੋਟੀ ਇਗਜ਼ਾਮਪਲ ਦਿੰਦਾ, ਮੈਂ ਦਿੱਲੀ ਇੱਕ ਨਾ ਭੇਜੇ ਸੀਗੇ ਬੱਕਰੇ, ਉਹ ਮੈਂ ਭੇਜੇ ਸੀਗੇ ਵੀਰ ਜੀ 60,000 ਰੁਪਏ ਦੇ, 4 ਕਿ 5 ਨਾਗ ਸੀਗੇ ਨੀਅਰ ਅਬਾਊਟ। ਉਹਦੇ ਵਿੱਚ ਨਾ ਇੱਕ ਬੱਕਰਾ ਜਿਹੜਾ ਉਹ ਮਰ ਗਿਆ ਰਸਤੇ ਦੇ ਵਿੱਚ, ਉਹਦੀ ਕੀਮਤ ਸੀ 25,000 ਰੁਪਇਆ। ਉਹ ਬੰਦਾ ਮੈਨੂੰ ਕਹਿੰਦਾ ਵੀ ਬਰਾੜ ਸਾਹਿਬ ਕਹਿੰਦਾ ਵੀ ਬੱਕਰਾ ਮਰ ਗਿਆ, ਹੁਣ ਦੇਖਿਆ ਜਾਵੇ ਤਾਂ ਕਸੂਰ ਮੇਰਾ ਵੀ ਕੋਈ ਨਹੀਂ, ਕਿਉਂਕਿ ਮੈਂ ਇੱਥੋਂ ਜਿਉਂਦਾ ਜਾਗਦਾ ਭੇਜਿਆ, ਹੁਣ ਕਸੂਰ ਉਹਦਾ ਵੀ ਕੋਈ ਨਹੀਂ ਕਿਉਂਕਿ ਉਹਨੇ ਜਿਉਂਦੇ ਜਾਗਦੇ ਦੇ ਪੈਸੇ ਦਿੱਤੇ ਆ। ਪਰ ਮੈਨੂੰ ਉਸ ਚੀਜ਼ ਨੂੰ ਕਦੇ ਨਾ ਕਦੇ ਕੰਪਰੋਮਾਈਜ਼ ਕਰਨਾ ਪੈਣਾ, ਕਿਉਂਕਿ ਬੈਨੀਫਿਟ ਮੈਂ ਲਿਆ ਹੈ ਨਾ। ਹੁਣ ਉਹਦੇ ਵਿੱਚ ਕੀ ਆ, ਮੈਂ ਉਹਨੂੰ ਕਿਹਾ ਬ੍ਰਦਰ ਨੋ ਪ੍ਰੋਬਲਮ, ਆਪਾਂ ਤੈਨੂੰ ਇਸੇ ਪੇਮੈਂਟ ਦੇ ਵਿੱਚ ਦੁਬਾਰਾ ਬੱਕਰਾ ਦੇਵਾਂਗੇ। ਆਪਾਂ ਉਹਨੂੰ ਬ੍ਰਦਰ ਉਸੇ ਪੇਮੈਂਟ ਦੇ ਵਿੱਚ ਜਦੋਂ ਦੁਬਾਰਾ ਬੱਕਰਾ ਦਿੱਤਾ, ਮੇਰਾ ਉਹ ਗਾਹਕ ਵੀ ਅੱਜ ਬਣਿਆ, ਮੇਰੇ ਨਾਲ ਜੁੜਿਆ ਵੀ ਹੋਇਆ, ਉਹਨੇ ਮੇਰੀ ਕਿਤੇ ਨੈਗਟਿਵਿਟੀ ਵੀ ਨਹੀਂ ਫੈਲਾਈ। ਉਸ ਬੰਦੇ ਨੇ ਮੈਨੂੰ ਨੈਕਸਟ ਮੰਥ 95,000 ਦਾ ਔਰਡਰ ਦਿੱਤਾ, ਉਸੇ ਬੰਦੇ ਨੇ। ਜੇਕਰ ਮੈਂ ਉਹਨੂੰ ਬੱਕਰਾ ਨਾ ਭੇਜਦਾ, ਉਹਨੇ ਜਿੱਥੇ ਮੇਰੀ ਯੂਟਿਊਬ 'ਤੇ ਵੀਡੀਓ ਪਈ ਆ, ਜਿੱਥੇ ਮੇਰੀ ਕਿਤੇ ਵੀ ਫੇਸਬੁੱਕ 'ਤੇ ਵੀਡੀਓ ਪਈ ਆ, ਉੱਥੇ ਉਹਨੇ ਕਮੈਂਟ ਕਰਨਾ ਵੀ ਇਹ ਬੰਦਾ ਫਰੋਡ ਆ, ਇਹਦੇ ਨਾਲ ਫਸ ਨਾ ਜਾਇਓ, ਜਿਵੇਂ ਵੀਜੇ ਵਾਲਿਆਂ ਦੇ ਹੇਠਾਂ ਕਮੈਂਟ ਕੀਤੇ ਪਏ ਹੁੰਦੇ ਆ। ਹਾਲਾਂਕਿ ਉਹ ਦਾਅਵੇ ਬਹੁਤ ਕਰਦੇ ਆ, ਬਟ ਥੱਲੇ ਕਮੈਂਟ ਹੁੰਦੇ ਆ ਵੀ ਇਹਨਾਂ ਦੇ ਇਕੱਲੇ ਦਾਅਵੇ ਹੀ ਆ। ਸੇਮ ਸਾਡੀ ਲਾਈਨ ਦੇ ਵਿੱਚ ਵੀ, ਹਾਂ ਉਹ ਸੱਚ ਹੁੰਦਾ, ਇਹ ਰਿਐਲਿਟੀ ਆ, ਕਿਉਂਕਿ ਜਿਹੜੇ ਆਮ ਲੋਕ ਆ, ਪਿੰਡਾਂ ਵਾਲੇ ਲੋਕ ਆ, ਇੰਨੀ ਨੌਲੇਜ ਨਹੀਂ ਹੁੰਦੀ, ਭੋਲੇ ਭਾਲੇ ਲੋਕ ਬਾਈ ਜੀ ਫਸ ਜਾਂਦੇ ਆ। ਹੁਣ ਇੱਕ ਵੀਰ ਇੱਥੋਂ ਸੀ ਹੁਸ਼ਿਆਰਪੁਰ ਤੋਂ, ਉਹ ਵੀ ਬ੍ਰਦਰ ਬਾਹਰ ਹੈ, ਉਹਨਾਂ ਨੇ ਮੇਰੇ ਤੋਂ ਬਰਡ ਮੰਗਵਾਏ 50,000 ਰੁਪਏ ਦੇ, ਉਹਨਾਂ ਦੇ ਵਿੱਚੋਂ 30,000 ਦੇ ਬਰਡ ਜਾ ਕੇ ਮਰ ਗਏ। ਆਹ ਹੁਣ ਲਾਸਟ ਮੰਥ ਉਹਨੂੰ ਮੈਂ 30,000 ਦੇ ਉਹ ਬਰਡ ਦੁਬਾਰਾ ਭੇਜੇ ਉਸੇ ਪੇਮੈਂਟ ਦੇ ਵਿੱਚ, ਅਤੇ 30,000 ਦਾ ਉਹਨੇ ਫਿਰ ਮੈਨੂੰ ਔਰਡਰ ਦਿੱਤਾ। ਹੁਣ ਕੱਲ੍ਹ ਇੱਕ ਮੈਂ ਚੰਡੀਗੜ੍ਹ ਬੱਚਾ ਭੇਜਿਆ ਡੈਸ਼ਨ, ਉਹ ਵੀਰੇ ਦੀ ਮੈਨੂੰ ਕਾਲ ਆਈ, ਉਹ ਵੀਰਾ ਆਪ ਤਾਂ ਹੋਸਪਿਟਲ ਸੀ, ਉਹ ਕਹਿੰਦਾ ਮੇਰੀ ਵਾਈਫ ਸ਼ਾਇਦ ਬੇਟੀ ਕਹਿੰਦਾ ਫੜਨ ਜਾਊਗੀ ਬੱਚਾ, ਕਹਿੰਦਾ ਉਹ ਕਹਿੰਦਾ ਅੱਗੇ ਮੈਂ ਬੱਚਾ ਪਰਚੇਜ ਕੀਤਾ ਸੀ, ਦੱਸ ਕੇ ਉਹਨੇ ਡੈਸ਼ ਆਊਟ ਅਤੇ ਭੇਜਤਾ ਦੇਸੀ। ਅਤੇ ਮੈਂ ਉਹਨੂੰ ਮੈਂ ਕਿਹਾ ਬ੍ਰਦਰ ਵੀ ਪਹਿਲੀ ਗੱਲ ਤਾਂ ਐਡੀ ਵਧੀਆ ਸਿਟੀ ਹੈ ਚੰਡੀਗੜ੍ਹ ਹੈ ਨਾ, ਵੀ ਜੇਕਰ ਅੱਜ ਮੈਂ ਰੋਂਗ ਡੀਲ ਕਰੂੰਗਾ ਅਤੇ ਫਿਰ ਮੰਨ ਕੇ ਚਲੋ ਵੀ ਉਹਦੇ ਵਿੱਚ ਵੀ ਗਲਤ ਇਫੈਕਟ ਪਊਗਾ। ਫਿਰ ਉਹਨੇ ਮੇਰੇ ਨਾਲ ਡੀਲ ਕੀਤੀ, ਡੀਲ ਕਰਕੇ ਉਹਨੇ ਮੈਨੂੰ ਪੇਮੈਂਟ ਪਾਈ, ਪੇਮੈਂਟ ਮੈਂ ਕਰਕੇ ਆਵੇ ਤੁਹਾਨੂੰ ਮੈਂ ਦਿਖਾਉਣਾ, ਮੈਂ ਡਿਲੀਵਰੀ ਇੱਥੋਂ ਕੀਤੀ ਆ, ਇੱਥੋਂ ਬਾਸਕਟ ਦੇ ਵਿੱਚ ਭੇਜ ਕੇ, ਉਹਨਾਂ ਦੀ ਵਾਈਫ ਸ਼ਾਇਦ ਬੇਟੀ ਮੈਨੂੰ ਕਨਫਰਮ ਨਹੀਂ, ਉਹਨਾਂ ਨੇ ਅੱਗੋਂ ਰਿਸੀਵ ਕਰ ਲਿਆ। ਇਹਦੇ ਵਿੱਚ ਉਹਦੀ ਪਹਿਲੀ ਡੀਲ ਸੀ, ਉਹਨੇ ਮੈਨੂੰ ਔਨਲਾਈਨ ਪੇਮੈਂਟ ਪਾਈ, ਭਰੋਸਾ ਬਣ ਗਿਆ ਉਸ ਪਰਸਨ ਦਾ, ਉਹ ਹੁਣ ਮੇਰੇ ਨਾਲ ਜੁੜਿਆ ਰਹੂਗਾ, ਉਹਨੇ ਹੁਣ ਗਾਂਹ ਵੀ ਮੇਰਾ ਜਿਹੜਾ ਰੈਫਰੈਂਸ ਦੇਣਾ। ਇੱਦਾਂ ਦੀਆਂ ਬਹੁਤ ਐਗਜ਼ਾਮਪਲਾਂ ਮੈਂ ਸ਼ੋਅ ਨਹੀਂ ਕਰਨਾ ਚਾਹੁੰਦਾ, ਬਟ ਇਹ ਵੈਸੇ ਹੀ ਆਪਾਂ ਕਰਤੀ ਜੀ। ਇਸ ਕੰਮ ਕਰਕੇ ਇੱਜ਼ਤ ਬਹੁਤ ਮਿਲੀ ਆ ਜੀ, ਰਿਸਪੈਕਟ ਬਹੁਤ ਮਿਲੀ ਆ ਮੈਨੂੰ, ਮੇਰੇ ਨਾਲ ਜਿਹੜੇ ਭਰਾ ਮੀਨਜ਼ ਲੋਕ ਬਹੁਤ ਜੁੜੇ ਆ। ਹੁਣ
ਐਨ ਆਰ ਆਈ ਜਿਹੜੇ ਮੇਰੇ ਵੀਰ ਆ ਜਿਨ੍ਹਾਂ ਦਾ ਮੈਂ ਤੁਹਾਨੂੰ ਨਾਮ ਦੱਸਿਆ, ਹੋਰ ਵੀ ਬਹੁਤ ਭਰਾ, ਲਿਸਟ ਬਹੁਤ ਵੱਡੀ ਆ ਭਰਾਵਾਂ ਦੀ। ਅਤੇ ਜਦੋਂ ਮੈਨੂੰ ਕੋਈ ਵੀ ਕਈ ਵਾਰੀ ਬਿਮਾਰੀ ਬਿਮੂਰੀ ਪੈ ਜਾਂਦੀ ਹੈ, ਜਾਨਵਰਾਂ ਨੂੰ ਮਰ ਮੁਰ ਜਾਂਦੇ ਆ, ਚਲੋ ਲੋਸ ਹੋ ਜਾਂਦਾ, ਇਹ ਨਫਾ ਨੁਕਸਾਨ ਜ਼ਿੰਦਗੀ ਦਾ ਪਹਿਲੂ ਆ, ਚੱਲਦਾ ਰਹਿੰਦਾ, ਬੰਦੇ ਨੂੰ ਹੌਸਲਾ ਨਹੀਂ ਹਾਰਨਾ ਚਾਹੀਦਾ। ਉਹ ਮੈਨੂੰ ਬਹੁਤ ਜ਼ਿਆਦਾ ਹੌਸਲਾ ਦਿੰਦੇ ਆ ਵੀ ਕੋਈ ਨਹੀਂ, ਤੂੰ ਬੇਫਿਕਰ ਹੋ ਜਾ, ਪਰਵਾਹ ਨਾ ਕਰੀ, ਆਪਾਂ ਤੇਰੇ ਨਾਲ ਹਾਂ, ਤੂੰ ਜਿਹੜੀ ਚੀਜ਼ ਦੀ ਵੀ ਤੈਨੂੰ ਲੋੜ ਆ ਤੂੰ ਸਾਨੂੰ ਦੱਸੀ, ਅਸੀਂ ਤੇਰੇ ਅੱਧੇ ਬੋਲ 'ਤੇ ਹਾਜ਼ਰ ਕਰਾਂਗੇ। ਹਾਲਾਂਕਿ ਪੈਸਾ ਹੀ ਸਭ ਕੁਛ ਨਹੀਂ ਹੁੰਦਾ, ਜਿਹੜੀ ਆਹ ਗੱਲ ਕਹਿਣੀ ਵੀ ਬਹੁਤ ਵੱਡੀ ਹੈ, ਪੈਸੇ ਤੋਂ ਵੀ ਵੱਡੀ ਇਹ ਗੱਲ ਕਹਿਣੀ, ਇਹ ਕਮਾਈ ਆ ਆਪਣੀ, ਅਤੇ ਉਹ ਚੀਜ਼ ਬਹੁਤ ਵਧੀਆ ਹੌਸਲਾ ਦਿੰਦੀ ਆਪਾਂ ਨੂੰ। ਅਤੇ ਦੂਜੀ ਗੱਲ, ਜਿਹੜੇ ਜਿੱਦਾਂ ਹੁਣ ਕੋਈ ਵੀ ਐੱਨ ਆਰ ਆਈ ਭਰਾ ਜਾਂ ਕੋਈ ਬਿਜ਼ਨਸਮੈਨ ਲੋਕ ਆ ਜਾਂ ਪੰਜਾਬ ਪੁਲਿਸ 'ਚ ਵੀਰ ਆ ਜਿਹੜੇ, ਜਾਂ ਫੌਜੀ ਭਰਾ, ਜਾਂ ਕੋਈ ਐੱਮ ਐੱਲ ਏ ਆ, ਜਾਂ ਉਹਨਾਂ ਦੇ ਪੀ ਏ ਆ, ਜਾਂ ਕੋਈ ਮੰਤਰੀ ਆ, ਉਹ ਸਾਰੇ ਭਰਾ ਇਸ ਚੀਜ਼ ਕਰਕੇ, ਜਾਂ ਤੁਹਾਡੇ ਜਿਵੇਂ ਹੁਣ ਸੋਸ਼ਲ ਮੀਡੀਆ ਵਾਲੇ ਵੀਰ ਆ, ਚੈਨਲਾਂ ਵਾਲੇ, ਉਹ ਸਾਰੇ ਭਰਾ ਇੱਥੇ ਆਉਂਦੇ ਆ, ਉਹ ਮੇਰੇ ਕਰਕੇ ਨਹੀਂ ਆਉਂਦੇ, ਉਹ ਮੇਰੇ ਕਿੱਤੇ ਕਰਕੇ ਆਉਂਦੇ ਆ, ਅਤੇ ਉਹ ਕਿੱਤੇ ਕਰਕੇ ਮੈਨੂੰ ਬਾਈ ਜੀ ਇੱਜ਼ਤ ਮਿਲਦੀ ਆ, ਅਤੇ ਉਹ ਚੀਜ਼ ਮੈਨੂੰ ਬਹੁਤ ਖੁਸ਼ੀ ਦਿੰਦੀ ਹੈ ਬਾਈ। ਉਹਨੂੰ ਇਸ ਧੰਦੇ ਨਾਲ ਮੁਹੱਬਤ ਹੋਣੀ ਚਾਹੀਦੀ ਆ, ਇਸ ਜਿਹੜੇ ਕਬੂਤਰ ਡੌਗ ਆ ਜਾਂ ਕੋਈ ਵੀ ਧੰਦਾ ਐਨੀਮਲ ਦਾ ਬਾੜ ਦਾ, ਇਸ ਨਾਲ ਮੁਹੱਬਤ ਹੋਣੀ ਚਾਹੀਦੀ ਆ। ਜੇਕਰ ਉਹ ਰੱਖ ਲਿਓ ਕਵੇ ਯਾਰ ਮੈਨੂੰ ਬਿੱਠਾ ਨਹੀਂ ਚੱਕਾਂ, ਮੈਨੂੰ ਮੁਸ਼ਕ ਆਉਂਦਾ, ਸਮੈਲ ਆਉਂਦੀ ਹੈ, ਜਾਂ ਮੈਂ ਲੈਟਰਿੰਗ ਨਹੀਂ ਚੱਕਣੀ, ਮੈਨੂੰ ਸ਼ਰਮ ਆਉਂਦੀ, ਮੈਨੂੰ ਕੋਈ ਵੇਖ ਨਾ ਲਵੇ, ਫਿਰ ਉਹ ਬੰਦਾ ਇਹ ਧੰਦੇ 'ਚ ਨਹੀਂ ਮੀਨਜ਼ ਕਾਮਯਾਬ ਨਹੀਂ ਹੋ ਸਕਦਾ। ਪਹਿਲਾਂ ਉਹਨੂੰ ਮੁਹੱਬਤ, ਫਿਰ ਸ਼ੌਂਕ। ਜੇ ਉਹ ਕਵੇ ਵੀ ਮੈਂ ਹਾਂ ਪੈਸੇ ਲਾ ਦੂੰਗਾ ਪਰ ਆਪਾਂ ਤਾਂ ਪੈਸੇ ਹੀ ਕਮਾਉਣੇ ਆ, ਉਹ ਬੰਦਾ ਫੇਲ ਆ ਬਾਈ ਜੀ ਇਹਦੇ ਵਿੱਚ, ਇਸ ਧੰਦੇ ਦੇ ਵਿੱਚ। ਖੁਦ ਨੂੰ ਆਪ ਨੂੰ ਬਾਈ ਜੀ ਵਿਚਰਨਾ ਪੈਂਦਾ। ਹੁਣ ਮੇਰੇ ਤੋਂ ਮੈਨੂੰ ਫੋਨ ਕਾਲਾਂ ਮੈਸੇਜ ਬਹੁਤ ਜ਼ਿਆਦਾ ਆਉਂਦੇ ਆ, ਮੇਰੇ ਤੋਂ ਫਿਰ ਇੰਨਾ ਕੁਛ ਅਟੈਂਡ ਨਹੀਂ ਹੁੰਦਾ। ਹੁਣ ਮੈਂ ਇੱਕ ਨਾਲ ਬੰਦਾ ਰੱਖਿਆ ਬਾਈ ਜੀ ਕੰਮ ਵਾਸਤੇ, ਕਿਉਂ ਉਹ ਮੇਰੀ ਖੇਤੀ ਵੀ ਹੱਥ ਵਟਾਉਂਦਾ ਫਲ ਸਾਹਿਬ ਨਾਲ, ਪਸ਼ੂਆਂ ਦੇ ਵਿੱਚ ਵੀ, ਮੇਰੇ ਸਾਰੇ ਜਾਨਵਰਾਂ ਦੇ ਵਿੱਚ ਵੀ, ਦਾਣਾ ਪਾਣੀ ਪਾਉਣਾ ਜਿਵੇਂ ਥੋੜ੍ਹਾ ਬਹੁਤ, ਵੈਸੇ ਮੈਂ ਜਾਂਦਾ ਨਹੀਂ ਕਿਤੇ ਵੀ, ਪਰ ਜੇ ਫਿਰ ਵੀ ਜਾਣਾ ਪੈ ਜੇ ਕਈ ਵਾਰੀ ਮਜਬੂਰੀ ਬਣ ਜਾਂਦੀ ਆ, ਅਤੇ ਫਿਰ ਆਪਣਾ ਘਰ ਕੰਮ ਕਰਾਉਣ ਵਾਸਤੇ ਉਹਨੂੰ ਰੱਖਿਆ ਹੋਇਆ, ਅਤੇ ਫਾਲ ਸਾਹਿਬ ਨੂੰ ਵੀ ਸੌਖਾ। ਫਿਰ ਇੱਕ ਬੰਦਾ ਗੋਹੇ ਕੂੜੇ 'ਤੇ ਰੱਖਿਆ ਹੋਇਆ ਬਾਈ ਜੀ, ਅਤੇ ਹੁਣ ਤੁਸੀਂ ਦੇਖੋ ਵੀ 4000 ਰੁਪਈਆ ਤਾਂ ਗੋਹੇ ਕੂੜੇ ਵਾਲੇ ਦਾ ਮਹੀਨੇ ਦਾ ਜੀ, ਉਹਨੂੰ 4000 ਨੂੰ 12 ਨਾਲ ਤੁਸੀਂ ਮਲਟੀਪਲਾਈ ਕਰ ਲਓ, ਮੇਰੇ ਅਕੋਰਡਿੰਗ 48000 ਰੁਪਈਆ ਬਣੂਗਾ, ਅਤੇ 12000 ਰੁਪਈਆ ਮੈਂ ਦਿੰਦਾ ਬਾਈ ਜੀ ਮਹੀਨੇ ਦਾ ਸੀਰੀ ਨੂੰ, ਅਤੇ 12000 ਨੂੰ ਤੁਸੀਂ 12 ਨਾਲ ਮਲਟੀਪਲਾਈ ਕਰ ਲਓ, ਮੇਰੇ ਹਿਸਾਬ ਨਾਲ 1,20,000 ਤਾਂ ਸਿੱਧਾ ਬਣ ਗਿਆ, ਅਤੇ 24000 ਉੱਤੇ ਬਣ ਗਿਆ, ਉਹ ਬਣ ਗਿਆ 1,00,000 ਅਤੇ ਆਪਣਾ 42000 ਸ਼ਾਇਦ, 42000 ਅਤੇ 48 ਉਹ ਲਾ ਲਓ, ਅਤੇ ਇਹ ਬਣ ਗਿਆ ਆਪਣਾ 2,00,000 ਦੇ ਨੀਅਰ ਅਬਾਊਟ ਬਣ ਗਿਆ। ਇਹ 2,00,000 ਰੁਪਈਆ ਮੈਂ ਇਸੇ ਬਿਜ਼ਨਸ 'ਚੋਂ ਦਿੰਦਾ ਬਾਈ ਉਹਨਾਂ ਨੂੰ। ਪਰਚੇਜ਼ ਬਾਈ ਜੀ ਮੇਰੇ ਨਾਲ ਭਰਾ ਬਹੁਤ ਜੁੜੇ ਹੋਏ ਆ, 5 ਤੋਂ 7 ਹਜ਼ਾਰ ਬੰਦਾ ਮੇਰੇ ਨਾਲ ਵਟਸਐਪ 'ਤੇ ਜੁੜਿਆ ਹੋਇਆ ਜੀ, 5 ਤੋਂ 7 ਹਜ਼ਾਰ ਬੰਦਾ ਮੇਰੇ ਨਾਲ ਇੰਸਟਾਗ੍ਰਾਮ 'ਤੇ ਜੁੜਿਆ ਹੋਇਆ, ਆਪਣਾ ਬਰਾੜ ਫਾਰਮ ਸ੍ਰੀ ਮੁਕਤਸਰ ਸਾਹਿਬ ਦੇ ਨਾਮ 'ਤੇ ਆਈਡੀ ਹੈ ਜੀ, ਅਤੇ 4-5 ਹਜ਼ਾਰ ਬੰਦਾ ਮੇਰੇ ਨਾਲ ਫੇਸਬੁੱਕ 'ਤੇ ਜੁੜਿਆ ਹੈ ਜੀ, 500-600 ਗਰੁੱਪ ਆ ਮੇਰੇ ਕੋਲ। ਗਰੁੱਪਾਂ 'ਚ ਵੈਸੇ ਲੋੜ ਨਹੀਂ ਪਈ ਕਦੇ ਵੀ ਕਿਸੇ ਚੀਜ਼ ਦੀ ਐਡ ਪਾਉਂਦੀ, ਸਟਾਰਟਿੰਗ ਦੇ ਵਿੱਚ ਮੈਂ ਨੈਟਵਰਕ ਇਦੋਂ ਕ੍ਰੀਏਟ ਕੀਤਾ ਉਦੋਂ ਮੈਂ ਸੇਲ ਵੀ ਗਰੁੱਪਾਂ 'ਚ ਹੀ ਪਾਉਂਦਾ ਸੀ, ਪਰਚੇਜ ਹੀ ਗਰੁੱਪਾਂ 'ਚ ਮੀਨਜ਼ ਕਰਦਾ ਸੀ, ਪਰ ਹੁਣ ਮੈਂ ਕੋਈ ਵੀ ਚੀਜ਼ ਦੀ ਮੈਨੂੰ ਰਿਕੁਆਇਰਮੈਂਟ ਹੈ ਮੈਂ ਵਟਸਐਪ ਦੇ ਉੱਤੇ ਸਟੋਰੀ ਪਾਉਣੀ ਆ, ਮੇਰੀ ਨੀਅਰ ਅਬਾਊਟ 2000 ਬੰਦਾ ਸਟੋਰੀ ਵੇਖ ਲੈਂਦਾ 24 ਘੰਟਿਆਂ ਦੇ ਵਿੱਚ। ਅਤੇ ਜੇ ਆਪਾਂ ਕਿਸੇ ਨੂੰ ਚੀਜ਼ ਸੇਲ ਵੀ ਕਰਨੀ ਆ, ਇੱਕ ਚੀਜ਼ ਨੂੰ ਸੇਲ ਕਰਨ ਵਾਸਤੇ ਆਪਾਂ ਨੂੰ ਇੱਕੋ ਹੀ ਕਸਟਮਰ ਚਾਹੀਦਾ, ਜੇਕਰ ਆਪਾਂ ਪਰਚੇਜ ਕਰਨੀ ਆ ਤਾਂ ਮਤਲਬ ਬਹੁਤ ਲੋਕ ਦੇਖਣਗੇ, ਤਾਂ ਬਹੁਤ ਲੋਕਾਂ ਕੋਲ ਐਟਮ ਉਹ ਸੇਲ ਪਈ ਹੋਊਗੀ, ਉਹ ਮੈਨੂੰ ਇਕੱਲੇ ਬੰਦੇ ਨੂੰ ਆ ਜੂਗੀ, ਅਤੇ ਇੱਦਾਂ ਮੈਂ ਵੀਰੇ ਜਿਹੜਾ ਬਿਜ਼ਨਸ ਕਰਦਾ ਜੀ। ਹਾਂਜੀ, ਸਭ ਤੋਂ ਪਹਿਲਾਂ ਜਦੋਂ ਮੈਂ ਲੋਕਡਾਊਨ ਦੇ ਵਿੱਚ, ਪਹਿਲਾਂ ਮੈਂ ਡੌਗ ਦਾ ਕੰਮ ਕਰਦਾ ਜੀ, 10 ਸਾਲ ਦੇ ਕਰੀਬ ਮੈਂ ਡੌਗ ਦਾ ਕੰਮ ਕੀਤਾ ਲੋਕਡਾਊਨ ਦੇ ਵਿੱਚ, ਕਿਉਂਕਿ ਤੁਹਾਨੂੰ ਪਤਾ ਜੀ ਡੌਗ ਨੂੰ ਲੋਕੇਸ਼ਨ ਵੀ ਜ਼ਿਆਦਾ ਚਾਹੀਦੀ ਆ, ਸੁਬਹਾ ਸ਼ਾਮ ਦੁੱਧ ਰੋਟੀਆਂ ਵੀ ਚਾਹੀਦੀਆਂ, ਅਤੇ ਕਈ ਵਾਰੀ ਪਸ਼ੂ ਨਹੀਂ ਵੀ ਮਿਲਣ ਨੂੰ, ਮਤਲਬ ਭੱਜ ਜਾਂਦੇ ਆ ਪਸ਼ੂ, ਦੁੱਧ ਮੁੱਲ ਲੈਣਾ ਪੈਂਦਾ, ਹੁਣ ਫੀਡ ਆ ਜਾਂ ਫੀਡ ਪਰਚੇਜ ਕਰਨੀ ਪੈਂਦੀ, ਰੋਟੀਆਂ ਤੁਹਾਨੂੰ ਪਤਾ ਵੀ ਨਹੀਂ ਲੋਟ ਆਉਂਦੀਆਂ ਇੰਨੇ ਡੌਗ ਨੂੰ, 5-7 ਡੌਗ ਹਰ ਟਾਈਮ ਹੁੰਦੇ ਆ, ਅਤੇ ਉਦੋਂ ਡੌਗ ਦਾ ਧੰਦਾ ਛੱਡ ਕੇ ਮੈਂ, ਅਤੇ ਫਿਰ ਮੈਂ ਇਹ ਧੰਦਾ ਸਟਾਰਟ ਕਰ ਲਿਆ। ਮੇਰੀ ਭੂਆ ਜੀ ਦਾ ਬੇਟਾ ਖਿੜਕਣ ਵਾਲੇ ਤੋਂ ਰਣਜੀਤ ਗਿੱਲ, ਉਹ ਇਸ ਇਹੀ ਮੇਰੇ ਵਾਲਾ ਬਰਡ ਦਾ ਕੰਮ ਕਰਦਾ, ਉਹਦੇ ਨਾਲ 1-2 ਵਾਰੀ ਅਸੀਂ ਸਾਂਝਾ ਮੇਲੇ ਦੇ ਉੱਤੇ ਲਾਇਆ ਸਟੋਰੀ, ਉਦੋਂ ਫਿਰ ਮੈਂ ਇਸ ਧੰਦੇ ਦੇ ਵਿੱਚ ਕਨਵਰਟ ਹੋ ਗਿਆ, ਇਸ ਧੰਦੇ ਦੇ ਵਿੱਚ ਇਹਦੇ 'ਚ ਕਰ ਲਿਆ। ਅਤੇ ਜਦੋਂ ਨਹੀਂ, ਅਗਲਾ ਕਹਿੰਦਾ ਹਾਫ ਨੌਲੇਜ ਵੀ ਡੇਂਜਰ ਆ ਅਤੇ ਐਡਵਾਂਸ ਨੌਲੇਜ ਵੀ ਡੇਂਜਰ ਹੈ, ਕਾਫੀ ਕਬੂਤਰ ਕਬੱਤਰ ਲਏ, ਕੁਛ ਬਿਮਾਰੀ ਵਾਲੇ ਕਬੂਤਰ ਦੇ ਤੇ, ਉਦੋਂ 2.5-3 ਲੱਖ ਦਾ ਲੋਸ ਹੋਇਆ ਮੈਨੂੰ ਸਟਾਰਟਿੰਗ ਦੇ ਵਿੱਚ ਹੀ।
फिर उदों मन जा एक करी फिका पिया, पर मैनू पुशअप बहुत दिता लोगों ने। वो कहिंदे वी बेफिक्र हो जा यार, वी परवाह ना करी, आपां तेरे नाल आ, बहुत वड्डी चीज़ आ, क्योंकि मेरे करके बहुत लोगों का शौक पूरा हो रहा बई जी। वो कहिंदे यार असीं कितों लवांगे समान, सानू कोई भरोसे वाला बंदा नहीं मिलना, तो असीं कितों लवांगे समान, असीं दे वेचांगे किहनू, कम ना छड्डीए। चलो फिर मैं उदों पहलां पिंजरे ही सी सारे, फिर मैं उधर लख रुपया ला के बई जी खुडे तैयार किए, 50-60 हज़ार रुपया ला के बकरियां वाला शेड तैयार किया। मेरा बई जी जिहड़ा मेरा वट्सएप नंबर है बई जी, वह 9788110013 9780001123, ये मेरा वट्सएप नंबर ही है कल्ला बई जी, एक कॉलिंग नंबर नहीं। हुण कई भरा गुस्से हो जांदे आ, कह दिंदे आ तैनूं इन्ने फोन लाउणे आ, तू चकदा क्यों नहीं। हुण बई मैं कल्ला बंदा, हुण मैनूं मतलब 500-700 कॉल डेली दी नॉर्मल है, तो हुण नहीं भी बई होर भी बहुत काम धंधे होंदे, कॉलां अटेंड नहीं होंदियां है ना, पर मेरी कोशिश होंदी है भी मैं हर एक परसन नूं बैक कॉल कराँ। तो हुण कई वीरां नूं गुस्से करदे भी यार फोन नहीं चकदा, इहदी हवा खराब है जां कुछ भी, पर मेरी मजबूरी है उत्थे किते ना किते। पर मैं हर एक परसन नूं कहिंदा भी मैनूं वट्सएप दे उत्ते मैसेज करिया करन, ते मैं वट्सएप दे उत्ते आवे हुण वी कॉलां आई जांदियां, वट्सएप दे उत्ते मैसेज करन, दिने कोशिश होंदी है मैं दिने रिप्लाई करा, जदों शाम हो जाती है रात, फिर मैं कल्ले कल्ले बंदे दी बई हर एक बंदे दी वट्सएप दे उत्ते रिप्लाई करदा। तो ये यकीन मन्नो मैं सिर्फ 4 घंटे सुनना 24 घंटे दे विचों। हुण जदों इधर शाम हो गई, बाहर मॉर्निंग हो जानी, फिर मैनूं बाहरों कॉलां आउण लग जांदियां, जदों बाहर वाले सौंदे आ इधर इंडिया वाले जाग पैंदे आ, फिर इधरों कॉलां करन आउण लग जांदियां, फिर मैनूं बहुत औखा मेनटेन करना पैंदा। मेरी कोशिश होंदी हथ जोड़ के बेनती आ भी वट्सएप दे उत्ते मेरे नाल जिहड़ा राबता कायम करन सारे भी। जिहड़ी मेरी फेसबुक ते आईडी है बई जी, वह मेरी हैगी जसमिंदर बराड़ घोड़ंगाले दे नाते जी, ते जिहड़ी मेरी इंस्टाग्राम दे उत्ते आईडी है आपकी परसनल, वह बराड़ जसमिंदर के नाते है। तो जिहड़ा मेरा पेज है जिहदे ते मैं बर्डां की अपडेट दिंदा रहिंदा, सारी मेलियां की बीमारियां की जानवरों की आया गया, वह हैगा बराड़ फार्म श्री मुक्तसर साहब। हाँ जी बई जी, मेरा पिंड वाड़ा किशनपुरा बई जी। सब तो वड्डी गल, मैं अपने पिंड का नाँ पहला, मैं पिंड का नाँ नहीं शो करदा हुंदा, पहला मैं श्री मुक्तसर साहब कहना हुंदा जी। जो मैं श्री मुक्तसर साहब कह के कहना वाड़ा किशनपुरा, लोग कहिंदे सी अरे ये कित्थे आ, क्योंकि बड़ा पछाँ हटमा जिहा पिंड आ, साडे पिंड नूं मुक्तसर नूं बस नहीं आउंदी, एडा मान लो पछड़ा होया पिंड आ साडा। साडा फिर इत्थे मल्लण अपने नाल मशहूर है, ते इह अपने श्री मुक्तसर साहब का लास्ट पिंड आ, गिदड़वे हलके का लास्ट पिंड आ। बहुत बहुत धन्यवाद बई जी, थोड़ा भी इतने पहुँचने टाइम क्ढन से जी आयान।